हाँ जी भाई, की हाल चाल जी? ठीक ठाक जी सारे। तो लो जी, अगे आप एक होर न्यू ब्लॉग लैके, तो ब्लॉग हैगा हूँ तुम्हें पता ही आ, पहुँच गए आप कनेडा। तो कनेडा के ब्लॉग हूँ आया करे, जिन्ने भी थोड़े बहते टाइम पास करा करा आप, जिन्ना को अगे करते उन्ना की हूँ बना लिया करा। सो आप है ये है अपना होटल, होटल में रहन दे आप। होटल का रूम, रूम देखो ते दो बैड लगे, तो बाकी आ सिस्टम जहा उधर जरा बाथरूम बूथरूम जो भी नहा जगाड़ परले बन्ने। तो दो बैड इस करके है कि एक बई होर मेरे नाल, तो मैं तो बई दोवें इकट्ठे है, मतलब कि जिहड़ी कंपनी अं आए हैं वह भी बई सेम आ, मतलब सेम नहीं, वो थोड़ी जी डिफरेंट ही कंपनी, पर कंपनी एको ही आ, मतलब नहीं मतलब कि कह सकते मालिक एक आ, कंपनियां दो आ, ये सिस्टम। तो वह बई अज चल गया, सानू आया हो गए इतने 5 दिन, मतलब कि ऐतवार मैं आया है, ऐतवार आया है, तो अज वीरवार, तो 5वां दिन अज, मतलब 5 दिन हो गए। तो हुण वह बई इतों मतलब अगे चल गया थोड़ा साइड पर 100 किलोमीटर, तो बई वो चल गया। तो मेरी जी कंपनी आ वो हैगी इतों लागे, मतलब 20 किलोमीटर के मतलब इस एरिए ही आ, तो करके फिर मैं तो जी इतें स्टे करूँगा। तो 5 दिन हो गए अपन, तो 5 दिन किया की आ, ब्लॉग ब्लूग मैं बनाया नहीं, नहीं तो हूँ मैं की कह, ब्लॉग बना देंगे। पहला दिन इन कैनेडा, तो साडा पहला दिन वधिया सीगा, पहले दिन आए ऐतवार, तो चलो तुर फिर लिया माड़ा मोटा। तो बाद सोमवार की होया, सोमवार अं जाना ही अपने जिदा कंपनी जी साने सू, मतलब जिदा सिम सुम मैडिकल होर कई जो छोटे मोटे काम, एक सिन नंबर हों दवाना, सारा कुछ करना है। तो पर सोमवार हो गया स्नो पै गई, मतलब स्नो पई नाल नेर नूर वाहवा ही चंगा चलता रहा, तो सोमवार हो गई छुट्टी। तो फिर मंगलवार गए, तो बुधवार भी गए, तो अज है वीरवार, तो अज भी एक बार मैं होया जाके, वो बई अज ही गया, हूँ ही गया, थोड़ा टाइम ही होया वो नाल ही गया ही मैं, तो फिर मैं हूँ आ गया रूम च, तो हूँ मैं फिर जाना वा, हूँ टाइम जरा 12 बज गए, तो मैं 1 बजे फिर हूँ अज जाना कंपनी में, जी कंपनी मतलब कि अं आए हैं, तो वो जाना अज। तो सो आप रेडी हैं वैसे, तो अंदर बहर तो ठंड बहुत आ, बहर तो माइनस तो आ टैंपरेचर, पर अंदर कोई चक्कर नहीं आ, अंदर वैसे तो हीटर भी नहीं चल, आ देखो आ हीटर है वैसे, तो पर साढ़े हीटर मैं पता नहीं है होर कितने है या नहीं है इस रूम के हीटर, पर यह है कि सानू आ जो हीटर है ये चला की लड़ नहीं पी, मतलब कि नॉर्मल अंदर जिदा भावें टी शर्ट पा लो कोई चक्कर नहीं है, अंदर नहीं इन्नी ठंड ठुंड लगती। तो बाकी मैं लगता कि जिदा होर एरिए जिदा हीटर चलते हैं ना, तो वो करके गरमैश है, बाकी आपको पता नहीं, नवे आए आप इन्ना नॉलेज नहीं हैगी इस बारे। सो जो बाहर जाइए फिर आप जैकट पा के फिर चल जाएंगे बाहर। तो वैसे तो पहले ब्लॉग भी बनाने चाहिए, क्योंकि अपने बनाने चाहिए ही, पता नहीं मैनू, तो पर पता ही है सारे जो भी हों, इतें आ गए जिदा सिम लई, एक सिन नंबर लिया, तो फिर होया मैडिकल, एक वो जो आप लसेंस बनाना ट्रक का, वो मैडिकल चाहिए अखा उखा का, वो नॉर्मल जहा मैडिकल होया। तो होर की होया, होर फिर मैं टैसट दिता, टैसट दिता अपना जो ड्राइविंग का इतने लाइसेंस बनना, वह एक रिटन टैसट या सिग्नल टैसट, नॉलेज टैसट, तो एयर ब्रेक टैसट, 3 टैसट होंगे, वो तिने आप देते कल दे, उन्होंने तो हो गए पास, तो हम लाइसेंस बना अजे टाइम लग जाना, हौली हौली कम चलना है। तो सो कैनेडा वधिया, तो रूम सानू आ साडी कंपनी ने अजे प्रोवाइड किया वा रूम, जरा मतलब कि कंपनी का ही आ, तो ये रहेंगे आप 2 वीक उन्हें गया कि रहो, तो उस तो बाद कहते अपना लभ लियो जगाड़ रहने वाला, अं तुम 2 वीक सामभ देंगे, उस तो बाद आपे करो अपना जो भी है जगाड़। सो वधिया, होर की कह सकते हैं कि आप अज देखते हैं, चलते हैं बहरों भी थोड़ा बहुत आप बनावे ब्लॉग जहाँ जिदा। तो पहला बई मेरे नाल ही वैसे, वो मैं कहता है कि बना चल मैं भी नाल आ जाऊँगा तेरे, पर मेरे को ना थोड़ा जहा कला कला जिदा हूँ मैं इतने ना, इतने मैं जो मर्जी बोली जावा जिदा मर्जी ब्लॉग बनावा कोई चक्कर नहीं मैनू, पर जो मैं बाहर चल गया किसी के सामने चल गया, तो फिर जोड़ा ब्लॉग बना ना वो जरा बहुत ज़्यादा औखा। तो चलो कोई ना, जिन्ना भी होगा यार कि अज आप बनावे, तो मैं क्या चलो बना लीए, हूँ तो आप बना चाहिए भी आ थोड़ी बहुत ही इनफॉर्मेशन, तो नहीं आप इनफॉर्मेशन तो नहीं कह सकता मैं, क्योंकि इनफॉर्मेशन वाला कुछ नहीं है, बस उदा ही टाइम पास ही है मेरा, तो बस जिन्होंने माड़ा मोटा की कह सकते हैं, बस ठीक ठाक है। क्या देखो बर्फ जी ना ये तो पई पई आवे, तो बर्फ ही आ कनेडा च, होर तो की आ, पहली बारी अं बर्फ वेख ली आ गए हूँ इतने, तो वधिया
ਬਰਫ ਵਾਲਾ ਵੀ ਠੀਕ ਆ ਕੰਮ ਵਧੀਆ ਹਾਲੇ ਤੱਕ ਤੇ ਵਧੀਆ ਲੱਗਦਾ ਪਰ ਆਉਣ ਵਾਲੇ ਟਾਈਮ ਦਾ ਪਤਾ ਨਹੀਂ ਕੀ ਹੋਣਾ ਅਤੇ ਕੀ ਨਹੀਂ ਹੋਣਾ ਸੋ ਇੰਨੀ ਕੀ ਗੱਲਬਾਤ ਹੀ ਅਤੇ ਬਾਕੀ ਚੱਲਦੇ ਹਾਂ ਆਪਾਂ ਬਾਹਰ ਬਾਹਰੋਂ ਵਿਖਾਊਂਗਾ ਤੁਹਾਨੂੰ ਮੈਂ ਹਾਲੇ ਜਦੋਂ ਮੈਂ ਜਾਣਾ ਨਾ ਉਦੋਂ ਹੀ ਹਾਲੇ ਟਾਈਮ ਹੈਗਾ ਵਾ 1 ਵਜੇ ਕਹਿੰਦੇ ਸੀਗੇ ਕਿ ਆਵਾਂਗੇ ਲੈਣ ਅਤੇ ਉਸ ਤੋਂ ਬਾਅਦ ਲੈ ਕੇ ਜਾਵਾਂਗੇ ਅਤੇ ਚਲੋ ਵੇਟ ਕਰਦੇ ਹਾਂ ਅਤੇ ਫਿਰ ਬਾਹਰ ਜਾ ਕੇ ਤੁਹਾਨੂੰ ਆਪਾਂ ਵੀਡੀਓ ਬਣਾਵਾਂਗੇ ਸੋ ਇਹ ਹੈਗੇ ਆਪਣੇ ਬੈਗ ਹੈਂਡ ਬੈਗ ਅਤੇ 2 ਬੈਗ ਆਪਾਂ ਉਹ ਲਿਆਏ ਭਰ ਕੇ ਕੱਪੜੇ ਕੁੱਪੜਿਆਂ ਦੇ ਅਤੇ ਨਾਲ ਆਪਾਂ ਉਹ ਲੈ ਕੇ ਆਏ ਇੱਕ ਖਾਣ ਵਾਸਤੇ ਖਾਣ ਵਾਸਤੇ ਨਾ ਹਾਲੇ ਥੋੜ੍ਹਾ ਜਿਹਾ ਔਖਾ ਹੀ ਚੱਲਣ ਦਿਆ ਕੰਮ ਇੱਥੇ ਇੱਕ ਹੋਟਲ ਹੈਗਾ ਉਹ ਥੋੜ੍ਹੀ ਦੂਰ ਜਿਹੇ ਆ ਅਤੇ ਉੱਥੋਂ 1 ਵਾਰੀ ਲੈ ਆਈਦਾ ਵਾ ਖਾਣ ਵਾਸਤੇ ਮਤਲਬ ਰੋਟੀ ਅਤੇ 2 ਕੁ ਟਾਈਮ ਉਹਦੇ ਨਾਲ ਹੀ ਖਾ ਕੇ ਸਾਰ ਲਈਦਾ ਅਤੇ ਬਾਕੀ ਚਾਹ ਨਹੀਂ ਚਾਹ ਵੀ ਉੱਥੋਂ ਹੀ ਮਿਲਣੀ ਹੈ ਜੇ ਮਿਲਣੀ ਹੈ ਤਾਂ ਇੱਥੇ ਲਾਗੇ ਬੰਨੇ ਮਤਲਬ ਹੋਟਲ 'ਚ ਬਣਾਉਣ ਵਾਸਤੇ ਵੀ ਕੋਈ ਨਹੀਂ ਹੈਗਾ ਮਤਲਬ ਕਿ ਜੇ ਆਪਾਂ ਨੂੰ ਆਪ ਬਣਾ ਸਕੀਏ ਕਿਉਂਕਿ ਹੋਟਲ ਆ ਅਤੇ ਹੋਟਲ 'ਚ ਬਸ ਤੁਸੀਂ ਜੋ ਥੱਲਿਓਂ ਮਿਲਦਾ ਉਹੀ ਖਾ ਸਕਦੇ ਹਾਂ ਅਤੇ ਇਹ ਵੀ ਜਿੱਦਾਂ ਗੋਰਿਆਂ ਦਾ ਹੋਟਲ ਖਾਣ ਪੀਣ ਵੀ ਗੋਰਿਆਂ ਵਾਲਾ ਮਿਲਦਾ ਵਾ ਆਪਣੇ ਵਾਲਾ ਮਿਲਦਾ ਨਹੀਂ ਅਤੇ ਵੈਸੇ ਹੋਟਲ ਹੈਗਾ ਆਪਣਾ ਪੰਜਾਬੀ ਪਰ ਉਹ ਥੋੜ੍ਹਾ ਦੂਰ ਆ ਉੱਥੇ ਫਿਰ 1 ਵਾਰੀ ਜਾਈਦਾ ਵਾ ਅਤੇ ਉੱਥੋਂ ਚੱਕ ਲਿਆਈਦਾ ਅਤੇ ਆਹ ਲਿਆ ਸੀ ਮੈਂ ਪਿੰਡੋਂ ਪਿੰਨੀਆਂ ਕੀ ਆ ਇਹ ਬੇਸਣ ਹੁੰਦਾ ਜਿਹੜਾ ਬਸ ਅਤੇ ਮੇਰਾ ਇਰਾਦਾ ਹੁਣ ਮੈਂ ਕਿਹਾ ਇਹਨੂੰ ਖੋਲ੍ਹਾਂ ਖੋਲ੍ਹ ਕੇ ਅਤੇ ਇਹਨੂੰ ਰੱਖਦਾ ਵਾ ਥੋੜ੍ਹਾ ਬਹੁਤਾ ਖਾ ਖੁੱਲਿਆ ਕਰਾਂਗੇ ਜਦੋਂ ਜਿੱਦਾਂ ਹੁਣ ਭੁੱਖ ਜਿਹੀ ਲੱਗੀ ਆ ਅਤੇ ਕੌਫੀ ਫ੍ਰੀ ਆ ਵੈਸੇ ਹੋਟਲ 'ਚ ਥੱਲੇ ਕੌਫੀ ਪਈ ਆ ਮਤਲਬ ਕਿ ਪੀਓ ਜਿੰਨੀ ਮਰਜ਼ੀ ਪਰ ਉਹ ਵੀ ਕੌਫੀ ਜਿਹੜੀ ਆਪਣੀ ਪਿੰਡ ਵਾਲੀ ਹੁੰਦੀ ਉਹ ਹੋਰ ਹੁੰਦੀ ਆ ਇਹ ਥੋੜ੍ਹੀ ਹੋਰ ਤਰ੍ਹਾਂ ਦੀ ਹੁੰਦੀ ਆ ਬਾਕੀ ਹੁਣ ਪੀਣੀ ਪੈਣੀ ਆ ਕੀ ਕਰ ਸਕਦੇ ਹਾਂ ਮੈਂ ਇਹਨੂੰ ਖੋਲ੍ਹਾਂ ਖੋਲ੍ਹ ਕੇ ਥੋੜ੍ਹਾ ਜਿਹਾ ਖਾਵਾਂ ਅਤੇ ਨਾਲ ਥੱਲੋਂ ਜਾ ਕੇ ਕੌਫੀ ਪੀਵਾਂ ਬਸ ਆਹ ਕੰਮ ਕਰਨਾ ਵਾ ਅਤੇ ਹਾਂਜੀ ਬਾਈ ਜੀ ਮੈਸੇਜ ਆ ਗਿਆ ਜੀ ਕਹਿੰਦੇ ਆ ਜਾਓ ਥੱਲੇ ਅਤੇ ਚੱਲੀਏ ਮੈਂ ਚੈੱਕ ਕਰ ਲਾਂ ਕਿ ਆਪਣਾ ਸਮਾਨ ਹੁਣ ਚੱਕ ਲਿਆ ਨਾ ਆਪਾਂ ਸਾਰਾ ਅਤੇ ਚੱਕ ਹੀ ਲਿਆ ਰੂਮ ਦੀ ਚਾਬੀ ਜ਼ਰੂਰੀ ਆ ਕਾਰਡ ਜਿਹੀ ਆ ਚਾਬੀ ਕਾਹਦੀ ਆ ਆਹ ਦੇਖੋ ਇੱਧਰ ਜਗਾੜ ਅਤੇ ਚੱਲੀਏ ਬਾਹਰ ਹੁਣ ਆਪਾਂ ਕਰਦੇ ਹਾਂ ਜੀ ਲਿਫਟ ਦੀ ਵੇਟ ਆ ਗਈ ਲਿਫਟ ਅਤੇ ਹਾਂਜੀ ਬਾਈ ਪਹੁੰਚ ਗਏ ਜੀ ਕੰਪਨੀ 'ਚ ਆਪਣੀ 'ਚ ਜਿੱਥੇ ਆਪਣੀ ਕੰਪਨੀ ਦੇ ਔਫਿਸ 'ਚ ਅਤੇ ਇਹਨਾਂ ਨੇ ਬਹਾਤਾ ਜੇ ਆ ਦੇਖੋ ਆਹ ਲੈਪਟੋਪ ਜਿਹਾ ਦੇ ਕੇ ਬਹਾਤਾ ਮੈਨੂੰ ਕਹਿੰਦੇ ਫਾਰਮ ਭਰ ਅਤੇ ਹੁਣ ਇਹਨਾਂ ਨੂੰ ਪਹੁੰਚ ਦੱਸੇ ਕਿ ਬਾਈ ਇੰਨਾ ਕੰਮ ਨਹੀਂ ਆਉਂਦਾ ਸਾਨੂੰ ਅਤੇ ਮੈਂ ਉਹ ਕਹਿੰਦਾ ਮੈਂ ਤੇਰੀ ਹੈਲਪ ਕਰਦਾ ਨਾ ਅੱਧਾ ਕਦੇ ਭਰ ਲਿਆ ਮੈਂ ਪਰ ਫਿਰ ਕਈ ਚੀਜ਼ਾਂ ਜਿਹੜੀਆਂ ਨਹੀਂ ਪਤਾ ਉਹਦਾ ਕਰਕੇ ਕੰਮ ਔਖਾ ਅਤੇ ਲਓ ਜੀ ਪਤਾ ਜੀ ਸਾਰਾ ਮੈਂ ਸਾਰਿਆਂ ਨੇ ਟਿੱਕਾਂ ਲਾ ਦਿੱਤੀਆਂ ਜੀ ਹੁਣ ਇੱਕ ਵਾਰੀ ਉਹਨੂੰ ਚੈੱਕ ਕਰਾ ਲੈਂਦੇ ਹਾਂ ਕੀ ਬਣਦਾ ਇਹਦਾ ਸੋ ਬਾਈ ਰਾਤ ਹੋ ਗਈ ਆ ਮੈਂ 9 ਵਜੇ ਵਲੋਗ ਜਿਹੜਾ ਸ਼ੁਰੂ ਕੀਤਾ ਸੀਗਾ ਅਤੇ ਬਾਅਦ ਵਿੱਚ ਜਦੋਂ ਲਾਸਟ ਹੋਇਆ ਨਾ ਉਦੋਂ ਮੈਂ ਕੀ ਕੀਤਾ ਸੀਗਾ ਲਾਸਟ ਆਪਾਂ ਕੀਤਾ ਸੀ ਰੂਮ 'ਚੋਂ ਨਿਕਲੇ ਜਦੋਂ ਆਪਾਂ ਅਤੇ ਗਾੜੀ ਆ ਗਈ ਆਪਣੀ ਕੀ ਕਹਿੰਦੇ ਉਹਨੂੰ ਅੱਗੇ ਆ ਗਈ ਊਬਰ ਅਤੇ ਊਬਰ ਵਾਲਾ ਮੁੰਡਾ ਹੈ ਤਾਂ ਵੈਸੇ ਪੰਜਾਬੀ ਸੀਗਾ ਉਹ ਸੀਗਾ ਬਠਿੰਡੇ ਵੱਲ ਦਾ ਅਤੇ ਗੱਲਾਂ ਬਾਤਾਂ ਕਰਦੇ ਗਏ ਕੰਪਨੀ ਤੱਕ ਉਹ ਛੱਡ ਆਇਆ ਅਤੇ ਮਤਲਬ ਕਿ ਉਹ ਬੁੱਕ ਉਹਨਾਂ ਹੀ ਕਰਾਈ ਕੰਪਨੀ ਵਾਲਿਆਂ ਨੇ ਅਤੇ ਫਿਰ ਮੈਂ ਵਲੋਗ ਬਣਾਇਆ ਨਹੀਂ ਕਿਉਂਕਿ ਉਹ ਵੀ ਬਾਈ ਪੰਜਾਬੀ ਸੀਗਾ ਅਤੇ ਮੈਂ ਕਿਹਾ ਇਹਨੇ ਕਹਿਣਾ ਸਾਰੇ ਵਲੋਗਾਂ ਵਾਲੇ ਹੀ ਦੇਖਦੇ ਆ ਹੋਰ ਕੋਈ ਬੰਦਾ ਦੇਖਦਾ ਨਹੀਂ ਇੱਥੇ ਅਤੇ ਤਾਂ ਕਰਕੇ ਮੈਂ ਨਾ ਫਿਰ ਰਹਿਣ ਦਿੱਤਾ ਵਲੋਗ ਬਣਾਉਣਾ ਬਾਅਦ ਚਲ ਗਿਆ ਮੈਂ ਕੰਪਨੀ 'ਚ ਅਤੇ ਕੰਪਨੀ ਵਾਲਾ ਜਿਹੜਾ ਤੁਹਾਨੂੰ ਦਿਖਿਆ ਪਿੱਛੇ ਥੋੜ੍ਹਾ ਜਿਹਾ ਉਹਨਾਂ ਨੇ ਬਹਾਤਾ ਮੈਨੂੰ ਲੈਪਟੋਪ ਜਿਹਾ ਦੇ ਕੇ ਕਹਿੰਦੇ ਕਿ ਆਹ ਤੇਰੀ ਨਾ ਫੋਰਮ ਭਰਨਾ ਅਪਲਾਈ ਕਰਦੀ ਹੈ ਕਿਉਂਕਿ ਸ਼ਾਇਦ ਅਪੁਆਇੰਟਮੈਂਟ ਲੇਟ ਮਿਲਦੀ ਉਹਦਾ ਕਰਕੇ ਉਹਨਾਂ ਅਪਲਾਈ ਕਰਵਾ ਮਤਲਬ ਫੋਰਮ ਭਰਤਾ ਵਾ ਅੱਧਾ ਕੁ ਭਰਤਾ ਫੋਰਮ ਅੱਧਾ ਨਹੀਂ ਮੈਨੂੰ ਲੱਗਦਾ ਉਹ ਫੋਰਮ ਤਾਂ ਮੈਂ ਪੂਰਾ ਭਰਤਾ ਵਾ ਹੁਣ ਹੈਗੀ ਆ ਸ਼ਾਇਦ ਫੀਸ ਤਾਰਨੀ ਉਹ ਤਾਰਾਂਗੇ ਸਵੇਰੇ ਕੱਲ੍ਹ ਨੂੰ ਫਿਰ ਜਾਣਾ ਆਪਾਂ ਅਤੇ ਹੁਣੇ ਆਇਆ ਸੀ ਮੈਂ ਥੋੜ੍ਹਾ ਟਾਈਮ ਪਹਿਲਾਂ ਹੀ ਉਹ ਜਿਹੜਾ ਕੰਪਨੀ ਵਾਲਾ ਸੀਗਾ ਨਾ ਉਹੀ ਮੈਨੂੰ ਇੱਥੇ ਡਰੋਪ ਕਰ ਗਿਆ ਲਾਹ ਗਿਆ ਅਤੇ ਬਾਅਦ ਵਿੱਚ ਮੈਂ ਆ ਗਿਆ ਹੋਟਲ 'ਤੇ ਆਹ ਦੇਖੋ ਆਪਾਂ ਚੱਕ ਲਿਆਏ ਆਪਣੇ ਖਾਣ ਵਾਸਤੇ ਰੋਟੀ ਪਾਣੀ ਆਹ ਦੇਖੋ ਇੱਧਰ ਹੈਗਾ ਟਿਮ ਹੋਟਲ ਪਰ ਆਪਾਂ ਨੂੰ ਲੋੜ ਨਹੀਂ ਟਿਮ ਹੋਟਲ ਦੀ ਆਪਾਂ ਲਿਆਏ ਦਾਲ ਅਤੇ ਰੋਟੀਆਂ ਇਹ ਤੁਹਾਨੂੰ ਮੈਂ ਹੁਣ ਰੂਮ 'ਚ ਜਾ ਕੇ ਵਿਖਾਊਂਗਾ ਆਪਣੇ ਕੋਲ 1 ਕੁ ਕਿਲੋਮੀਟਰ ਤੋਂ ਦੂਰ ਇੱਥੋਂ ਮਤਲਬ ਕਿ ਜਿੱਥੇ ਆਪਾਂ ਹੈਗੇ ਹਾਂ ਨਾ ਰੂਮ ਜਿਹੜਾ ਆਪਣਾ ਉੱਥੋਂ 1 ਕੁ ਕਿਲੋਮੀਟਰ ਦੂਰ ਆ ਹੋਟਲ ਆ ਰੈਸਟੋਰੈਂਟ ਜਾਂ ਪੰਜਾਬੀ ਅਤੇ ਉੱਥੋਂ ਫਿਰ ਮਿਲ ਜਾਂਦਾ ਵਧੀਆ ਅਤੇ ਬਾਕੀ ਇੱਦਾਂ ਕਿ ਹੋਰ ਜਗ੍ਹਾ ਤੋਂ ਖਾਣ ਨੂੰ ਮਿਲ ਤਾਂ ਜਾਂਦਾ ਪਰ ਉਹ ਵਧੀਆ ਨਹੀਂ ਆ ਸਾਡੇ ਲਾਗੇ ਸਟੋਰ ਜਿਹਾ ਪਰ ਉੱਥੇ ਰੈਸਟੋਰੈਂਟ ਕੋਈ ਨਹੀਂ ਹੈਗਾ ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਤੁਰ ਕੇ ਚੱਲ ਜਾਂਦੇ ਹਾਂ
ਅਤੇ ਅੱਜ ਮੈਂ ਨਾ ਇਕੱਲਾ ਇਕੱਲਾ ਜਿਹਾ ਮਹਿਸੂਸ ਕਰਨ ਦਿਆਂ ਕਿਉਂਕਿ ਮੈਂ ਇਕੱਲਾ ਰਹਿ ਗਿਆ ਹੁਣ, ਕੋਈ ਨਹੀਂ ਹੈਗਾ ਨਾਲ, ਕਿਉਂਕਿ ਕੱਲ੍ਹ ਤਾਂ ਉਹ ਬਾਈ ਹੈਗਾ ਸੀਗਾ, 4-5 ਦਿਨ ਅਸੀਂ ਇਕੱਠੇ ਰਹੇ ਹਾਂ ਅਤੇ ਵਧੀਆ ਸੀਗਾ, ਗੱਲਾਂ ਮਾਰਦੇ ਰਹੀਦਾ ਸੀ। ਅਤੇ ਹੁਣ ਮੈਂ ਕੀ ਕਰਨਾ ਵਾ, ਵੈਸੇ ਤਾਂ ਹੋਟਲ ਕੰਪਨੀ ਨੇ ਕਿਹਾ ਕਿ ਰਹਿ ਸਕਦਾ ਤੂੰ, ਪਰ ਮੈਂ ਰਹਿਣਾ ਨਹੀਂ ਆ, ਮੈਂ ਹੁਣ ਚੱਲ ਜਾਣਾ ਏ ਜਿੱਥੇ ਮਤਲਬ ਆਪਾਂ ਪਰਮਾਨੈਂਟ ਰਹਿਣਾ ਨਾ, ਮੈਂ ਉੱਥੇ ਚੱਲ ਜਾਣਾ ਹੁਣ, ਕੱਲ੍ਹ ਨੂੰ ਚੱਲ ਜਾਣਾ। ਅੱਜ ਤਾਂ ਹੁਣ ਰਾਤ ਕੱਟਦੇ ਹਾਂ ਹੌਲੀ ਹੌਲੀ ਇਕੱਲੇ, ਅਤੇ ਕੱਲ੍ਹ ਨੂੰ ਉੱਥੇ ਚੱਲ ਜਾਣਾ, ਉੱਥੇ ਸ਼ਾਇਦ ਮਤਲਬ ਹੈਗੇ ਪੰਜਾਬੀ ਮੁੰਡੇ, ਚੱਲ ਥੋੜ੍ਹਾ ਬਹੁਤਾ ਇਹ ਹੁੰਦਾ ਬੰਦਾ ਵਧੀਆ ਫੀਲ ਕਰਦਾ, ਜਿੱਦਾਂ ਇਕੱਲਾ ਇਕੱਲਾ ਜਿਹਾ ਫੀਲ ਕਰਦਾ। ਹੁਣ ਮੈਂ ਇਕੱਲਾ ਤੁਰਿਆ ਆਉਂਦਿਆਂ, ਜਾ ਕੇ ਮੈਂ ਇਕੱਲੇ ਨੇ ਰੋਟੀ ਖਾਣੀ ਆ, ਫਿਰ ਸੌਂ ਜਾਣਾ ਇਕੱਲੇ ਨੇ, ਅਤੇ ਚਲੋ ਕੋਈ ਨਾ, ਇੱਦਾਂ ਹੀ ਆ, ਕੀ ਕਰ ਸਕਦੇ ਹਾਂ। ਅਤੇ ਪਰ ਬਾਹਰ ਨਾ ਠੰਡ ਬੜੀ ਆ, ਠੰਡ ਹੱਥ ਨਾ ਜਿਹੜੇ ਠਰ ਜਾਂਦੇ, ਇੱਦਾਂ ਫੋਨ ਫੜਿਆ ਮੈਂ ਵੀਡੀਓ ਬਣਾਉਣ ਦਿਆਂ, ਅਤੇ ਠੰਡ ਲੱਗਣ ਦੀ ਥੋੜ੍ਹੀ ਥੋੜ੍ਹੀ। ਅਤੇ ਆਹ ਦੇਖੋ, ਆਹ ਹੈਗਾ ਰੋਡ, ਅਤੇ ਇੱਧਰੋਂ ਬ੍ਰਿਜ ਤੋਂ ਆਪਾਂ ਕ੍ਰੋਸ ਕਰਕੇ ਅਗਲੇ ਪਾਸੇ ਜਾ ਕੇ, ਅਤੇ ਰੂਮ ਥੋੜ੍ਹੀ ਦੂਰ ਆ ਆਪਣੀ, ਪਹੁੰਚ ਜਾਣਾ। ਅਤੇ ਆਹ ਗੱਲਾਂ ਬਾਤਾਂ ਸੀ, ਅਤੇ ਵਲੋਗ ਜਿਹੜਾ ਥੋੜ੍ਹਾ ਹੀ ਬਣਿਆ, ਕੰਪਨੀ 'ਚ ਵੀ ਮੈਂ ਉੱਥੇ ਗਿਆ ਨਾ, ਉੱਥੇ ਮੈਨੂੰ ਭਾਤਾ ਔਫਿਸ ਜੇ 'ਚ ਨਾ, ਉੱਥੇ ਘਰੇ ਘਰੇ ਗੋਰੇ ਗਾਰੇ ਇਹ ਹੈ ਸੀਗੇ, ਅਤੇ ਮੈਂ ਕਿਹਾ ਯਾਰ ਮੈਨੂੰ ਤੁਹਾਨੂੰ ਪਤਾ ਹੀ ਆ ਫਿਰ ਆਪਣਾ, ਅਤੇ ਆਹ ਗੱਲਬਾਤ ਸੀ। ਅਤੇ ਚਲੋ ਕੋਈ ਨਾ, ਹੁਣ ਆਪਾਂ ਚੱਲਦੇ ਹਾਂ ਰੂਮ 'ਚ ਜਲਦੀ ਜਲਦੀ, ਫਿਰ ਰੋਟੀ ਵੀ ਖਾਣੀ ਜਾ ਕੇ। ਅਤੇ ਆ ਗਏ ਜੀ ਆਪਾਂ ਆਪਣੇ ਰੂਮ 'ਚ, ਅਤੇ ਆਹ ਦੇਖੋ ਆਹ ਕੱਢ ਲਈ ਆਪਾਂ ਦਾਲ, ਇਹ ਹੈਗੀ ਦਾਲ, ਦਾਲ 'ਤੇ ਥੋੜ੍ਹੀ ਜਿਹੀ ਨਾ ਚਮਚਾ ਮਾਰ ਕੇ ਖਾਣਾ, ਤੁਹਾਨੂੰ ਉੱਦਾਂ ਦਿਖਦੀ ਨਹੀਂ, ਆਹ ਦੇਖੋ ਵਧੀਆ ਹੈ, ਇੱਕ ਵਾਰੀ ਖਾ ਲਈ ਆ ਪਹਿਲਾਂ ਅਸੀਂ, ਅਤੇ ਇਹ ਸਹੀ ਹੈ ਦਾਲ, ਆਹ ਲੈ ਨਾਲ ਰੋਟੀਆਂ ਆਪਾਂ। ਅਤੇ ਆਪਣਾ ਰੂਮ ਆ, ਬੈਠੇ ਹਾਂ, ਲੱਗਾ ਮੈਂ ਖਾਣ, ਇਕੱਲਾ ਹੈਗਾ ਮੈਂ ਅੱਜ, ਅਤੇ ਅੱਜ ਖਾ ਕੇ ਰੋਟੀ ਪਾਣੀ ਅਤੇ ਸੌਂਦੇ ਹਾਂ। ਅਤੇ ਵਲੋਗ ਮੇਰਾ ਇਰਾਦਾ ਕਿ ਆਪਾਂ ਕੰਟੀਨਿਊ ਰੱਖ ਲੈਣਾ ਵਾ, ਅੱਜ ਵਾਲਾ ਥੋੜ੍ਹਾ ਛੋਟਾ ਜਿਹਾ ਬਣਿਆ ਵਲੋਗ, ਅਤੇ ਕੱਲ੍ਹ ਨੂੰ ਫਿਰ ਆਪਾਂ ਜਿਹੜੀ ਥੋੜ੍ਹੀ ਜਿਹੀ ਇੱਕ ਬਾਹਰ ਵਾਲਾ ਨਾ ਜਿਹੜਾ ਵਿਊ ਆ ਵਿਖਾ ਦਾਂਗੇ, ਕਿਉਂਕਿ ਅੱਜ ਦਿਨੇ ਤਾਂ ਟਾਈਮ ਨਹੀਂ ਲੱਗਾ, ਅਤੇ ਕੱਲ੍ਹ ਨੂੰ ਪਤਾ ਨਹੀਂ ਟਾਈਮ ਲੱਗਣਾ ਕਿ ਨਹੀਂ ਲੱਗਣਾ, ਪਰ ਫਿਰ ਵੀ ਚਲੋ ਕੋਈ ਨਾ, ਆਪਾਂ ਕੱਲ੍ਹ ਨੂੰ ਕੰਟੀਨਿਊ ਸਵੇਰ ਤੋਂ ਸਵੇਰੇ ਆ ਕੰਟੀਨਿਊ ਰਹੂਗਾ ਅੱਗੇ ਵਲੋਗ। ਅਤੇ ਹੁਣ ਮੈਂ ਰੋਟੀ ਖਾ ਕੇ ਅਤੇ ਜਾਣਾ ਮੈਂ ਸੌਂ, ਅਤੇ ਬਸ ਹੋਰ ਕੋਈ ਕੰਮ ਨਹੀਂ ਆਪਾਂ ਨੂੰ, ਅਤੇ ਬਾਕੀ ਤਾਂ ਕੁਝ ਨਹੀਂ ਆ, ਬਸ ਇਹੀ ਆ, ਹੋਰ ਤਾਂ ਕੁਝ ਨਹੀਂ, ਤੁਹਾਨੂੰ ਕੀ ਦੱਸਣ, ਮਿਲਦੇ ਹਾਂ ਆਪਾਂ ਮੋਰਨਿੰਗ। ਹਾਂਜੀ, ਅਤੇ ਗੁੱਡ ਮੋਰਨਿੰਗ ਹੋ ਗਈ, ਅਗਲੇ ਦਿਨ ਦੀ ਮੋਰਨਿੰਗ ਹੋ ਗਈ ਆ, ਅਤੇ ਮੋਰਨਿੰਗ ਦੇ ਵਜੇ ਆ 7:30, ਅਤੇ ਅੱਜ ਆਪਾਂ 7:30 ਵਜੇ ਰੈਡੀ ਹੋ ਗਏ ਹਾਂ, ਜਾਣਾ ਆਪਾਂ ਕੰਪਨੀ 'ਚ, ਜਿਹੜਾ ਆਪਣਾ ਕੰਪਨੀ 'ਚ ਜਿਹੜਾ ਆਪਾਂ ਨੂੰ ਮਤਲਬ ਸਾਰਾ ਕੁਝ ਦੱਸਣ ਦਿਆ, ਉਹ ਵੀ ਮੈਨੂੰ ਲੱਗਦਾ 7:30 ਵਜੇ ਜਾਂਦਾ, ਅਤੇ ਉਹ ਕਹਿੰਦਾ ਮੈਂ ਤੈਨੂੰ ਨਾਲ ਹੀ ਲੈ ਕੇ ਜਾਊਂਗਾ, ਅਤੇ ਉਹ ਹੁਣ ਆਊਗਾ ਇੱਥੇ, ਆਹ ਆ ਗਏ ਆਪਾਂ ਹੋਟਲ ਦੇ ਬਾਹਰ, ਅਤੇ ਇੱਥੇ ਆਜੂਗਾ ਆਪਾਂ ਲੈਣ। ਅਤੇ ਆਹ ਦੇਖੋ ਬਾਹਰ ਨਾ ਡਿੱਗਣ ਦੀ ਸਨੋਅ, ਆਹ ਦੇਖੋ ਦਿਖਦੀ ਨਾ, ਪਰ ਜ਼ਿਆਦਾ ਨਹੀਂ ਹੈ, ਨੋਰਮਲ ਹੀ ਹੈ, ਇੱਦਾਂ ਦਾ ਕੋਈ ਚੱਕਰ ਨਹੀਂ, ਇੰਨੀ ਕਦਾ ਡਿੱਗੀ ਜਾਵੇ ਕੋਈ ਚੱਕਰ ਨਹੀਂ ਆ। ਅਤੇ ਦੇਖੋ ਕਦੋਂ ਤੱਕ ਆਉਂਦੇ ਆਪਾਂ ਨੂੰ, ਆਪਾਂ ਪੀਂਦੇ ਹਾਂ ਕੌਫੀ, ਅਤੇ ਆਹ ਆਪਣੇ ਪੇਪਰ ਜੇ ਚੱਕ ਲਏ ਨਾਲ, ਸਾਰਾ ਕੁਝ ਦਾਨੀਆਂ ਜਿਹੜਾ ਥੋੜ੍ਹਾ ਪਤਾ ਸੀ ਉਹ ਉਹਨੇ ਹੈਲਪ ਕਰਕੇ ਭਰਤਾ, ਕੋਈ ਔਖਾ ਨਹੀਂ, ਵੀਜ਼ਾ ਭਰਨਾ ਕੋਈ ਔਖਾ ਨਹੀਂ, ਫਾਰਮ ਸੌਖਾ ਹੀ ਆ, ਵੀ ਹੁਣ ਇਹ ਵੀ ਸਿੱਖ ਲਿਆ ਵਾ, ਇਹ ਵੀ ਭਰਦੇ ਕਰਾਂਗੇ, ਭਰਨਾ ਹੈ ਕਿੰਨੇ, ਅਤੇ ਬਸ ਥੋੜ੍ਹਾ ਜਿਹਾ ਰਿਵਿਊ ਕਰ ਲਈਏ, ਫਿਰ ਅੱਗੇ ਚੱਲਦੇ ਹਾਂ ਹੋਰ ਅੱਗੇ, ਅਤੇ ਵਧੀਆ ਓਕੇ ਰਿਪੋਰਟ, ਕੋਈ ਚੱਕਰ ਨਹੀਂ, ਟੈਨਸ਼ਨ ਵਾਲੀ ਗੱਲ ਕੋਈ ਨਹੀਂ। ਅਤੇ ਹਾਂਜੀ ਬਾਈ, ਡਨ ਹੋ ਗਿਆ ਜੀ ਸਾਰਾ ਕੁਝ, ਅਤੇ ਹੁਣ ਆਪਾਂ ਯੂਟਿਊਬ 'ਤੇ ਆਪਣੀਆਂ ਵੀਡੀਓ ਲਾ ਕੇ ਬੈਠਾ ਸੀਗਾ ਮੈਂ, ਵਿਹਲਾ ਮੈਂ ਕਿਹਾ ਹੁਣ ਵਿਹਲੇ ਹਾਂ ਕੀ ਕਰਨਾ ਹੈ, ਅਤੇ ਹੁਣ ਚੱਲ ਜਾਣਾ ਬਸ ਰੂਮ 'ਚ ਥੋੜ੍ਹੇ ਟਾਈਮ ਤੱਕ, ਅਤੇ ਚੱਲਦੇ ਹਾਂ ਫਿਰ ਬਾਹਰ ਦਾ ਮਾਹੌਲ ਵਿਖਾਉਂਦੇ ਅੱਜ ਤੁਹਾਨੂੰ। ਅਤੇ ਸੋ ਬਾਕੀ ਬਾਈ ਸਾਰਿਆਂ ਦਾ ਧੰਨਵਾਦ ਆਪਣੀ ਵੀਡੀਓ, ਅਤੇ ਜਿਨ੍ਹਾਂ ਨੇ ਵੀਡੀਓ ਦੇ ਥੱਲੇ ਕਮੈਂਟ ਕੀਤੇ ਆ, ਆਹ ਦੇਖ ਲਓ ਬਹੁਤ ਕਮੈਂਟ ਆਇਆ ਵੀਡੀਓ ਥੱਲੇ, ਅਤੇ ਧੰਨਵਾਦ ਸਾਰਿਆਂ ਦਾ, ਕੰਗਰੈਚੁਲੇਸ਼ਨ ਨਾਲ ਭਰਿਆ ਪਿਆ, ਅਤੇ ਚਲੋ ਬਾਈ ਥੈਂਕ ਯੂ ਸਾਰਿਆਂ ਦਾ, ਥੈਂਕ ਯੂ। ਅਤੇ ਹਾਂਜੀ ਨਿਕਲ ਆਏ ਜੀ ਆਪਾਂ ਬਾਹਰ, ਅਤੇ ਆ ਹੈਗੀ ਸਾਡੀ ਇੱਧਰ ਸਾਡੀ ਨਵੀਂ ਕੰਪਨੀ, ਇਹਦੇ 'ਚ ਆਪਾਂ ਕਰਕੇ ਜੁਆਇਨਿੰਗ, ਆਹ ਦੇਖੋ ਆਹ ਜਿਹਾ ਬੋਰਡ ਲੱਗਾ ਜੀ ਕਲਾਰਕ, ਅਤੇ ਆਹ ਦੇਖੋ ਸਨੋਅ ਪਈ ਜਾ ਰਹੀ ਹੈ, ਸਨੋਅ ਨਾ ਜਿਹੜੀ ਪੈਂਦੀ ਰੂਮ ਜਿਹੀ ਆ, ਵਧੀਆ ਵੀ ਲੱਗਦਾ ਅਤੇ ਵਧੀਆ ਵੀ ਲੱਗਦਾ ਉਦਾਂ, ਅਤੇ ਬਾਕੀ ਚਲੋ ਵਧੀਆ ਹੀ ਆ ਹਜੇ ਤਾਂ, ਬਾਅਦ ਦਾ ਪਤਾ ਨਹੀਂ। ਅਤੇ ਹੁਣ ਆਪਣੀ ਆਉਣ ਦੀ ਆ ਟੈਕਸੀ ਕਰਤੀ ਇਹਨਾਂ ਨੇ, ਕਹਿੰਦੇ ਟੈਕਸੀ ਆਊਗੀ ਅਤੇ ਤੈਨੂੰ ਲੈ ਕੇ ਜਾਊਗੀ ਰੂਮ 'ਚ, ਅਤੇ ਆਪਾਂ ਚੱਲ ਜਾਣਾ ਰੂਮ 'ਚ। ਹੁਣ ਅੱਜ ਦਾ ਦਿਨ ਜਿਹੜਾ ਹੋਇਆ ਖਤਮ, ਬਸ ਅੱਜ ਕੰਮ ਇੰਨਾ ਕੁ ਸੀ, ਅਤੇ ਹੁਣ ਵੇਖੋ ਹੁਣ ਅੱਗੇ ਆ ਸ਼ਨੀ ਅਤੇ ਐਤਵਾਰ, ਹੁਣ ਸੋਮਵਾਰ ਜੋ ਵੀ ਅਗਲੀ ਕਾਰਵਾਈ ਜਿਹੜੀ ਉਹ ਸੋਮਵਾਰ ਚੱਲੂਗੀ, ਅਤੇ ਦੇਖਦੇ ਹਾਂ ਅਗਲੀ ਕਾਰਵਾਈ ਸੋਮਵਾਰ ਹੁਣ ਕੀ ਚੱਲਦੀ ਹੈ,
ਆਹ ਦੇਖੋ ਬਰਫਾਂ ਬਰਫਾਂ ਹੋਈਆਂ ਪਈਆਂ ਨੇ ਬਾਹਰ, ਅਤੇ ਬਸ ਹੁਣ ਟੈਕਸੀ ਆਉਂਦੀ ਆ ਅਤੇ ਫਿਰ ਚੱਲਦੇ ਹਾਂ ਬਹਿ ਕੇ ਉਹਦੇ 'ਚ।